ਹੁਣ ਮੈਂ ਤਾਂ ਚੱਲਿਆ ਨਹਾਉਣ। ਜੇ ਤੁਸੀਂ ਨਹਾਉਣਾ ਤੇ ਆ ਜਾਓ। ਤੁਹਾਡੀ ਭੈਣ ਦੀ ਬੜੀ ਠੰਡ ਲੱਗੀ ਓਏ, ਇੰਨਾ ਠੰਡਾ ਪਾਣੀ। ਮੈਂ ਮਾੜਾ ਜਿਹਾ ਨਾ ਡਰਾਇਰ ਦੇ ਨਾਲ ਪਿੰਡਾ ਸੁਕਾ ਲਾਂ। ਆਹ ਸਵਾਦ ਹੀ ਆ ਗਿਆ। ਹੁਣ ਮੈਂ ਬਣ ਗਿਆ ਨਾ ਭੋਲੂ ਜਿਹਾ। ਚਲੋ ਬਈ ਹੁਣ ਮਿੱਤਰੋ ਤੁਸੀਂ ਵੀ ਉੱਠ ਜਾਓ ਤੇ ਇਸ਼ਨਾਨ ਪਾਣੀ ਕਰ ਲਓ। ਚੰਗਾ ਫਿਰ, ਸਤਿ ਸ੍ਰੀ ਅਕਾਲ। Old MacDonald had a farm, E-I-E-I-O. Run, and on his farm he had some dogs. What the dog? Johnny